अस्सलाम वालेकुम, सत श्री अकाल, प्रणाम दोस्तों। आज की जिहड़ी वीडियो मैं बना रहा जी, ये अम्मा जी ताज बीबी के मुतलक है। थोड़े टाइम पहले तुसी साड़ी वीडियो देखियां होनियां यूट्यूब ते कि एक चढ़दे पंजाब तो सानू कुछ दोस्त जिहड़े है ना वो कहिंदे आ कि साड़ी ना भैण जिहड़ी पाकिस्तान दे विच 1965 तो बाद जिहड़ी इत्थे साड़े तो बिछड़ गई सी, वो पाकिस्तान दे विच सानू पता लगा कि लाहौर दे विच रहिंदी आ। साढ़े वीर बाबर जलंधी साहब ने सानू मैसेज फॉरवर्ड किए, उस तो बाद अपना असी कोशिश की, चलो अल्लाह पाक ने सानू कामयाबी दी, माँ जी लभ गए सानू। मैं और भाई अब्दुल रशीद साहब, मेरा तकरीबन इतों लाहौर तो कोई 300 किलोमीटर दूर का फासला, टाइम कढ़ के गए उत्थे अम्मा जी नू मिले, उन्हां दी वीडियो बना के चढ़ाई। उस तो बाद साढ़े बहुत सारे साढ़े सत्कारयोग जिहड़े साढ़े दोस्त सीगे पीर भरा, उन्होंने कहा कि इहदा बेहतरीन हल जिहड़ा ना वह DNA आ, तुसीं DNA करवाओ, पता लग जाएगा तुहाडा भी ये भैण भाई आ कि नहीं, यानी इन्हां दे रिश्ते का पता लग जूगा। DNA बेहतरीन दौरे हाज़र का एक बेहतरीन तरीका आ, जिहदे नाल आपां किसी का भी पता लगा सकते हैं भी इहदा इहदे नाल की रिश्ता आ। सो काफ़ी कमेंट जिहड़े पढ़न दे विच सानूं सुणन विच मिले, बहुत सारे लोगों ने कॉल्स कीतियां, मैसेज किए कि यार इहदा तुसीं ना DNA करवाओ। और DNA करवाने लई जिहड़ा एक तो साढ़े पाकिस्तान दे विच सिर्फ सरकारी तौर पर ही DNA हुंदा आ, बंदा प्राइवेटली नहीं करवा सकता। दूसरा यह जिहड़ा DNA लई दोनों पार्टियां दा एक जगह पर मौजूद होना जरूरी है, क्योंकि उन्हां दी सैंपल ब्लड सैंपल लेने हुंदे आ, तो उस तो बाद फिर जिहड़ा उहना अमल जिहड़ा वो जारी हो सकता। 12 तारीख नूं जिहड़ा जत्थे दे नाल इन्हां दे भाई गुरमीत सिंह होणी ते इन्हां दी इक भैण कुछ होर रिश्तेदार वो जिहड़े पाकिस्तान विसाखी मेले ते आंदे आ, उस तों बाद 15 तारीख नूं उहो ननकाणा साहब 14 दी शाम नूं आ जांदे आ, ते 15 नूं असीं उत्थे उहनां नूं जा के मिलदे आ, उहनां नाल गल्लबात हुंदी आ। इह सारे दौरान जिन्ना भी टाइम गुजरिया इहदे विच साडे नाल राबते विच आ, और पल पल दा जाणी सानूं खबर कि असीं आणा आ, असीं अपनी भैण नूं आह चीज़ां देणियां, आह लै के आणियां, तो सानू किस तरह लियाण की इजाजत आ, कोई रुकावट तो नहीं दस्या भी कोई नहीं लिया सकते तुसी, कोई ऐसी गल नहीं, बंदा गिफ्ट लिया के एक दूसरे को दे सकता। अच्छा जी, उस तो बाद फिर 15 तरीक वाले दिन साड़ी मुलाकात उत्थे होंदी, बड़े अच्छे तरीके नाल साड़ी मुलाकात, वीडियो भी मैं पाई है थोड़ी जी 10-12 मिनट की, उन्हां विच भी बड़े वो एक्साइटड सीगे कि असीं अपनी भैण नूं मिलना, सानू भी बड़ी खुशी सी, चलो यार जिहड़े काम नूं एक नूं लगे सीगे ते अल्लाह पाक ने उहनूं थोड़ा जिहा को नेड़े किया, इंशाला एक दो दिन तक आप इन्हों की मुलाकात करवा के फेस टू फेस एक दूसरे ना मिल लेंगे, क्योंकि सानू बहुत सारे जेडे अपना हजे भी दोस्त जेडे ना जी वो पुछते हैं भी 18 तरीक लंघ गई, 18 तरीक लंघ गई हजे तीन तुसी सानू वीडियो क्यों नहीं दिखाई हैगी जेडे मुलाकात करते। अच्छा वो हुण होया कि जी 18 तरीक नूं असीं, मैं तकरीबन इत्थों कोई 5 बजे अपने घरों निकलिया, लाहौर पहुंचया तकरीबन उत्थे साजरे पहुँच गया सीगा, उस तो बाद फिर रशीद साहब नूं जॉइन किया, इन्हां नाल राबता होया, इन्होंने कहा कोई नहीं आपां तकरीबन 9-10 बजे ना मिलते हैं, 10 क बजे मिलते हैं असीं हुण। इस तो बाद एक हुशियारपुर तो साढ़े आए हुए सी, उन्हां नूं थोड़ा जिहा घुमाना सी, वह लैके UET कॉलेज उन्हां दे जिहड़े वालद साहब सी वह उत्थे उस वक्त पढ़ के गए सीगे, तो कहिंदे असीं सी उह साइंस ब्लॉक वेखणा जिथे साढ़े वालद साहब साढ़े पिता जी पढ़ के गए, असी इजाजत ली उन्होंने को जिहड़े यूनिवर्सिटी के इंतजामिया से उन्होंने को इजाजत लैके फिर इन्हों सैर कराई, अपना होस्टल जिन्हों में रेंदे रहे वो भी दिखाए, वो भी पुराने से कुदरती। अच्छा उस तो बाद फिर असी इन्होंने राबता किया कि कितने मिलीए, इन्होंने कहा जी तुम दसो, असी जी तुम दसना अभी तो घरों निकले हैं, उस तो बाद फिर सन तय पाया कि तुम ना डेरा साहब आ जाओ उत्थे आप गलबात कर दें बह के। अच्छा वो उस दौरान माई का असी राबता पहले किया, चलो इन्हों पहले कर लिए या खुशिया जरा वह गल कर लें कि वो ही ना अगे पिछे हो। अच्छा वो एक दिल दे ना अजीब जी कैफियत जी सी, तो जो कॉल की तो उन्होंने पहले अब्दुल रशीद के नंबर तो चक्की नहीं हैगी कॉल, जो मैं अपने नंबर तो की, मेरा नंबर उन्होंने को सेव नहीं सीगा, उन्होंने कॉल अटेंड कर ली, कॉल अटेंड करन तो बाद ये किया कि अम्मा जी ठीक नहीं है, असं उन्होंने हॉस्पिटल लैके आए इसके, चलो अल्लाह पाक सेहत तंदुरुस्ती देवे, हॉस्पिटल दस दो हॉस्पिटल केड़ा है, असं उत्थे आ जाने, नहीं तो तुम दसो आप दवाई लैके इन्होंने घर लै जाने, फिर इन्होंने भैन भरावान मुलाकात करवाइए, क्योंकि सानू उस टाइम तक बिल्कुल भी किसी गल का कोई पता नहीं सी भी कहानी की चलन रही है। अच्छा उस तो बाद असी जनाब फिर इन्होंने राबता किया, चलो आ जाओ, इन्होंने कहा जी बस असी इधर चले गए, साढ़े इतने कुड़म आ, उन्होंने साड़ी रोटी की, असी अपने कुड़मा को
ਰੋਟੀ ਖਾਣ। ਇਹ ਵੀ ਸਾਨੂੰ ਇੱਕ ਥੋੜ੍ਹੀ ਜਿਹੀ ਅਜੀਬ ਗੱਲ ਲੱਗੀ ਵੀ ਕੁੜਮ ਰਾਤੋਂ ਰਾਤ ਕਿਸ ਤਰ੍ਹਾਂ ਇੱਥੇ ਲਾਹੌਰ ਦੇ ਵਿੱਚ ਬਣ ਗਏ, ਕਿਉਂਕਿ ਇਹਨਾਂ ਦੀ ਤਾਂ ਕੋਈ ਰਿਸ਼ਤੇਦਾਰੀ ਹੈ ਹੀ ਨਹੀਂ ਸੀ ਸਿਵਾਏ ਅੰਮਾ ਜੀ ਤਾਜ ਬੀਬੀ ਤੋਂ ਇਲਾਵਾ, ਉਹ ਵੀ ਦਾਅਵਾ ਕਰਦੇ ਆ। ਅੱਛਾ ਜੀ, ਅਸੀਂ ਫਿਰ ਉੱਥੇ ਜਾ ਕੇ ਡੇਰਾ ਸਾਹਿਬ ਉੱਥੇ ਕੈਫੇ ਬਣੇ, ਉੱਥੇ ਬਹਿ ਗਏ। ਕੋਈ 2 ਘੰਟੇ ਅਸੀਂ ਇਹਨਾਂ ਦਾ ਉੱਥੇ ਇੰਤਜ਼ਾਰ ਕੀਤਾ, 2 ਘੰਟੇ ਤੋਂ ਜ਼ਿਆਦਾ ਹੀ ਹੋਣਾ। ਉਸ ਤੋਂ ਬਾਅਦ ਇਹ ਆ ਗਏ, ਦੂਰੋਂ ਸਾਨੂੰ ਨਜ਼ਰ ਆ ਗਏ, ਅਸੀਂ ਇਹਨਾਂ ਨੂੰ ਆਵਾਜ਼ ਮਾਰੀ, ਖੈਰ ਸਾਡੇ ਕੋਲ ਬਹਿ ਗਏ। ਅਤੇ ਬਹਿ ਕੇ ਨਾ ਜ਼ਰਾ ਗੱਲਾਂ ਨਾ ਮਤਲਬ ਹੋਰ ਹੋਰ ਕਰਨ, ਅਸੀਂ ਕਿਹਾ ਵੀ ਯਾਰ ਇੱਕ ਬੰਦਾ ਆਪਣੀ ਭੈਣ ਨੂੰ ਮਿਲਣਾ, ਉਹਨੇ ਉਹਦੀ ਤਾਂ ਐਕਸਾਈਟਮੈਂਟ ਜਿਹੜੀ ਇਸ ਲੈਵਲ ਦੀ ਹੋਣੀ ਚਾਹੀਦੀ, ਉਹ ਕਹੇ ਵੀ ਬਸ ਹੁਣ ਸਬਰ ਨਹੀਂ ਹੁੰਦਾ, ਹੁਣ ਸਾਨੂੰ ਲੈ ਚੱਲੋ। ਉਹ ਅਸੀਂ ਕਹੀਏ ਵੀ ਉੱਠੀਏ, ਉਹ ਅੱਛਾ ਚੱਲਦੇ ਹਾਂ ਇੱਧਰ ਹੋ, ਕਦੇ ਉੱਧਰ ਨੂੰ ਹੋ ਜਾਣ, ਕਦੇ ਇੱਕ ਮੁੰਡਾ ਹੋਰ ਸੀ ਉੱਥੇ ਦਾ ਲੋਕਲ ਉਹਨਾਂ ਦੇ ਨਾਲ, ਉਹ ਪਰੇ ਨੂੰ ਹੋ ਗਏ, ਉਹਦੇ ਨਾਲ ਗੱਲਾਂ ਕਰੀ ਜਾਣ, ਫਿਰ ਇੱਧਰ ਨੂੰ ਆ ਜਾਣ। ਨਹੀਂ ਉਹਦੀ ਬਾਡੀ ਲੈਂਗੁਏਜ ਜਿਹੜੀ ਨਾ ਉਹਨਾਂ ਦਾ ਸਾਥ ਨਾ ਦੇਵੇ, ਅਸੀਂ ਫਿਰ ਵੀ ਨਹੀਂ ਸਮਝ ਸਕਿਆ। ਅਸੀਂ ਉਹਨਾਂ ਨੂੰ ਕਿਹਾ ਜੀ ਆਪਣਾ ਤੁਸੀਂ ਅਗਰ ਜਿਹੜੇ ਕਹਿੰਦੇ ਸੀ ਅੰਮਾ ਜੀ ਤਾਜ ਬੀਬੀ ਲਈ ਕੱਪੜੇ ਲੈ ਕੇ ਆਏ ਹਾਂ, ਉਹ ਕੱਪੜੇ ਬੈਗ ਲਿਆਓ, ਅਸੀਂ ਇੰਤਜ਼ਾਰ ਕਰ। ਉਹਨੇ ਕਹਾ ਨਹੀਂ ਆਪਾਂ ਕੱਪੜੇ ਨਹੀਂ ਦੇਣੇ ਹੈਗੇ, ਪੈਸੇ ਪੂਸੇ ਦੇ ਦੇਣੇ ਆ, ਅਤੇ ਕੋਈ ਨਹੀਂ ਆ ਜਾਓ। ਖੈਰ ਅਸੀਂ ਉੱਥੋਂ ਗੱਡੀ ਕੱਢੀ ਅਤੇ ਲੈ ਗਏ। ਅਸੀਂ ਸ਼ਹਿਰ ਦੇ ਵਿੱਚ ਕਮੋ ਬੇਸ਼, ਕਿਉਂਕਿ ਰਸ਼ ਬਹੁਤ ਸੀ, ਸਾਨੂੰ ਕੋਈ 1.5 ਘੰਟੇ ਤੋਂ ਉੱਪਰ ਲੱਗ ਗਿਆ ਸਫ਼ਰ ਦੇ ਵਿੱਚ ਹੀ। ਹੈ ਅਸੀਂ ਇਹਨਾਂ ਨੂੰ ਰਾਜ ਦੱਸ ਰਹੇ ਹਾਂ ਕਿ ਆਹ ਫਲਾਂ ਚੀਜ਼ ਆ, ਇਹ ਵੀ ਉਹ ਹਿੰਦੁਸਤਾਨ ਦੇ ਟਾਈਮ ਦੀ ਆ, ਵੀ ਉਹਨਾਂ ਦਾ ਕੋਈ ਇੰਟਰਸਟਿੰਗ, ਉਹ ਆਪਣੀ ਸੋਚ ਵਿੱਚ ਲੈਦਾ ਇਹਨਾਂ ਮਤਲਬ। ਮੈਨੂੰ ਨਾ ਕੋਈ ਥੋੜ੍ਹੀ ਜਿਹੀ ਖੜਕ ਗਈ ਵੀ ਇਹ ਰੌਲਾ ਕੋਈ ਹੋਰ ਆ। ਮੈਂ ਨਾ ਗੱਲਾਂ 'ਚੋਂ ਪੁੱਛਣ ਲੱਗ ਪਿਆ ਵੀ ਖੁਸ਼ੀਏ ਨੇ, ਮੈਂ ਕਿਹਾ ਖੁਸ਼ੀਏ ਨੇ ਮੁੜ ਕੇ ਤਾਂ ਨਹੀਂ, ਮੁੜ ਕੇ ਵੀ ਉਹੀ ਗੱਲ ਕੀਤੀ ਹੋਣੀ ਵੀ ਖਾਬ ਆਇਆ ਮੈਨੂੰ। ਉਹਨੇ ਕਿਹਾ ਹਾਂ ਖੁਸ਼ੀਆ ਤਾਂ ਖਾਬ ਵਾਲੀ ਗੱਲ ਹੀ ਕਰੀ ਜਾਂਦਾ। ਮੈਂ ਕਿਹਾ ਮੈਨੂੰ ਸ਼ੱਕ ਪੈ ਗਈ, ਮੈਂ ਕਿਹਾ ਮਿਲੇ ਆਏ ਬੰਦੇ, ਕਾਰਵਾਈ ਪਾਇਆ ਆ। ਮੈਂ ਕਿਹਾ ਜੀ ਆਪਣਾ ਮੈਨੂੰ ਲੱਗਦਾ ਆ ਵੀ ਤੁਸੀਂ ਮਿਲ ਰਹੇ ਹਾਂ ਅੰਮਾ ਜੀ ਨੂੰ। ਥੋੜ੍ਹਾ ਜਿਹਾ ਤਵੱਕਫ ਕਰਨ ਤੋਂ ਬਾਅਦ ਕਹਿੰਦੇ ਹਾਂ ਜੀ ਅਸੀਂ ਥੋੜ੍ਹਾ ਜਿਹਾ ਮਿਲ ਲਿਆ ਆ, ਬਾਕੀ ਹੁਣ ਆਪਾਂ ਮਿਲ ਲੈਂਦੇ ਤੁਹਾਡੇ ਨਾਲ ਜਾ ਕੇ। ਮੈਂ ਕਿਹਾ ਜੀ ਥੋੜ੍ਹਾ ਕਿੱਦਾਂ ਮਿਲ ਲਿਆ, ਥੋੜ੍ਹਾ ਕਿੱਦਾਂ ਮਿਲਣਾ ਹੁੰਦਾ, ਆਪਾਂ ਦੂਰੋਂ ਦੂਰੋਂ ਹੈਲੋ ਹਾਏ ਕਰ ਲਿਆ ਜਾਂ ਕੋਈ ਹੋਰ ਪਰਦੇ ਦੇ ਸਾਈਡ 'ਤੇ ਵੀ ਉੱਧਰਲੀ ਸਾਈਡ 'ਤੇ ਬੈਠੇ, ਦਰਮਿਆਨ 'ਚ ਪਰਦਾ ਸੀ, ਆਪਾਂ ਇੱਧਰ ਬਹਿ ਕੇ ਮਿਲ ਲਿਆ। ਨਹੀਂ ਕਹਿੰਦਾ ਉੱਦਾਂ ਤਾਂ ਕੋਲ ਕੋਲ ਬੈਠੇ ਸੀਗੇ। ਅਤੇ ਮੈਂ ਕਿਹਾ ਜੀ ਇਹ ਤਾਂ ਫਿਰ ਤੁਸੀਂ ਮਿਲ ਲਏ ਤਾਂ ਫਿਰ ਆਪਾਂ ਉੱਥੇ ਕੀ ਕਰਨ ਜਾਣਾ, ਜਾਂ ਤੁਸੀਂ ਮਕਸਦ ਤਾਂ ਮੁਲਾਕਾਤ ਕਰਨ ਦਾ, ਤੁਸੀਂ ਉਹ ਕਰ ਲਏ, ਹੁਣ ਆਪਾਂ ਫਿਰ ਕੀ ਲੈਣ ਜਾਣਾ। ਮੈਂ ਕਿਹਾ ਜੀ ਰਸ਼ੀਦ ਸਾਹਿਬ ਗੱਡੀ ਵਾਪਸ ਕਰੋ। ਉਹਨਾਂ ਨੇ ਨਹੀਂ ਸਾਨੂੰ ਕਿਹਾ ਵੀ ਯਾਰ ਗੱਡੀ ਕਿਉਂ ਵਾਪਸ ਕਰਨੀ, ਅਸੀਂ ਜਾਣਾ ਮਿਲਣਾ, ਅਸੀਂ ਘਰ ਦੇਖਣਾ ਆ। ਹਾਲਾਂਕਿ ਜਿੱਥੇ ਅੰਮਾ ਜੀ ਤਾਜ ਬੀਬੀ ਦਾ ਘਰ ਆ ਜੀ, ਉੱਥੇ ਗੱਡੀ ਲਿਜਾਣੀ ਤਾਂ ਬਹੁਤ ਰਿਸਕ ਵਾਲੀ ਗੱਲ ਆ। ਇੱਕ ਤਾਂ ਆਲੇ ਦੁਆਲੇ ਖੂਹ ਪਾਣੀ, ਇੱਕ ਉੱਥੇ ਮੱਝਾਂ ਇੰਨੀਆਂ ਵੀ ਛੱਡ ਗੱਲਾਂ ਦਿਓ, ਜੇ ਕੋਈ ਭੱਜ ਖੁੱਲ ਕੇ ਮੱਝ ਭੱਜ ਪਵੇ ਨਾ ਤਾਂ ਉਹ ਸਿੱਧੀ ਹੋ ਸਕਦਾ ਗੱਡੀ 'ਤੇ ਚੜ ਜਾਵੇ। ਫਿਰ ਉਹ ਸੀਵਰੇਜ ਦਾ ਨਿਜ਼ਾਮ ਇਸ ਤਰ੍ਹਾਂ ਦਾ ਕਿ ਉੱਥੇ ਬਹੁਤ ਔਖੀ ਜਿਹੜੀ ਹੈ ਨਾ, ਮਤਲਬ ਕੋਈ ਉੱਚੀ ਗੱਡੀ ਲੰਘ ਸਕਦੀ, ਨੀਵੀਂ ਗੱਡੀ ਜਿਹੜੀ ਨਾ ਉਹ ਜਿਹੜੀ ਉਹ ਤਾਂ ਥੱਲੇ ਘਿਸੜਦੀ ਜਾਊਗੀ, ਉਹ ਤਾਂ ਜਾਏ। ਅਸੀਂ ਫਿਰ ਵੀ ਰਿਸਕ ਲਿਆ ਵੀ ਚਲੋ ਕੋਈ ਨਹੀਂ। ਅੱਛਾ ਜੀ ਅਸੀਂ ਕਿਹਾ ਜੀ ਗੱਡੀ ਵਾਪਸ ਕਰੋ, ਅਤੇ ਉਹਨਾਂ ਨੇ ਨਹੀਂ ਕਿਹਾ ਵੀ ਗੱਡੀ ਰੋਕੋ ਵੀ ਨਹੀਂ ਆਪਾਂ ਜਾਣਾ ਆ। ਅਸੀਂ ਖੈਰ ਵਾਪਸ ਕਰ ਲਈ, ਅਤੇ ਉਹਨਾਂ ਨੂੰ ਅਸੀਂ ਇੱਦਾਂ ਇਹ ਗੱਲ ਕਹੀ ਵੀ ਕੀਤਾ ਬਹੁਤ ਮਾੜਾ, ਤੁਸੀਂ ਮਿਲਣਾ ਸੀ ਤਾਂ ਮਿਲ ਲੈਂਦੇ, ਲੇਕਿਨ ਜਿਹੜੇ ਸਾਡੇ ਹਜ਼ਾਰਾਂ ਲੱਖਾਂ ਦੀ ਤਾਦਾਦ ਵਿੱਚ ਜਿਹੜੇ ਲੋਕ ਇਸ ਇੰਤਜ਼ਾਰ ਵਿੱਚ ਹੈ ਕਿ ਯਾਰ ਅਸੀਂ ਇਹਨਾਂ ਦੀ ਮਿਲਣੀ ਵੇਖਣੀ ਆ ਵੀ ਦੋਨੇ ਭੈਣ ਭਾਈ ਮਿਲਦੇ ਕਿੱਦਾਂ ਆ, ਉਹ ਸੀਨ ਰਿਕਾਰਡ ਕਰਨੇ ਸੀ ਅਤੇ ਉਹ ਤੁਸੀਂ ਉਹ ਜ਼ਾਇਆ ਕਰ ਦਿੱਤੇ। ਉਹ ਬਾਕੀ ਤਾਂ ਮਿਲਣਾ ਤਾਂ ਕੋਈ ਨਹੀਂ, ਕਿਹਨੇ ਵੀ ਮਿਲਾ ਦਿੱਤਾ, ਕੋਈ ਥਰਡ ਪਾਰਟੀ ਸੀਗੀ ਜਿਹੜੀ ਵਿੱਚੋਂ ਉਹਨਾਂ ਨੇ ਹੁਸ਼ਿਆਰੀ ਕਰਕੇ ਇਹਨਾਂ ਨੂੰ, ਹੋ ਸਕਦਾ ਉਹਨਾਂ ਦੀ ਕੋਈ ਆਪਣੀ ਪਤਾ ਨਹੀਂ ਕੀ ਸੋਚ, ਕੀ ਖਾਰ ਹੋਏਗੀ, ਕੀ ਸਾਡੇ ਨਾਲ ਉਹਨਾਂ ਨੂੰ ਤਕਲੀਫ ਹੋਏਗੀ ਵੀ ਨਹੀਂ ਇਹਨਾਂ ਦੇ ਚੈਨਲ ਦੇ ਰਾਹੀਂ ਨਹੀਂ ਮਿਲਣਾ, ਆਪਾਂ ਅਲੈਦਾ ਤੋਂ ਮਿਲਣਾ। ਅੱਛਾ ਉਹ ਖੈਰ ਮਿਲ ਲਏ, ਅਤੇ ਉਸ ਤੋਂ ਬਾਅਦ ਜਨਾਬੇ ਵਾਲੀ ਇਹ ਜਦੋਂ ਅਸੀਂ ਕਿਹਾ ਨਾ ਵੀ ਚਲੀਏ, ਉਹ ਕਹਿੰਦਾ ਨਹੀਂ ਮਿਲ ਲਾਂਗੇ। ਮੈਂ ਕਿਹਾ ਯਾਰ ਕਿਸ ਤਰ੍ਹਾਂ ਮਿਲ ਲਾਂਗੇ, ਇੱਕ ਜਿਹੜੇ ਇੱਕ ਜਜ਼ਬਾਤ ਹੁੰਦੇ ਇਨਸਾਨ ਦੇ, ਉਹ ਫਸਟ ਇੰਪਰੈਸ਼ਨ ਜਿਹੜਾ ਉਹ ਅਸੀਂ ਜਿਹੜਾ ਰਿਕਾਰਡ ਕਰਨਾ ਸੀ, ਤਾਂ ਤੁਸੀਂ ਤਾਂ ਦੁਬਾਰਾ ਅਦਾਕਾਰੀ ਕਰ ਸਕਦੇ ਹਾਂ, ਸਾਡੇ ਕੋਲ ਅਸੀਂ ਐਡੇ ਵੱਡੇ ਅਦਾਕਾਰ ਨਹੀਂ ਹੈਗੇ, ਅਸੀਂ ਐਡੇ ਵੱਡੇ ਕਲਾਕਾਰ ਨਹੀਂ ਹੈਗੇ ਕਿ ਅਸੀਂ ਦੁਬਾਰਾ ਇਹ ਜਾਣਦੇ ਹਾਂ ਬੋਝਦੇ ਹੋਇਆਂ ਕਿ ਇਹ ਸਾਰੇ ਮੁਲਾਕਾਤ ਹੋ ਚੁੱਕੀ ਹੈ, ਤਾਂ ਦੁਬਾਰਾ ਅਸੀਂ ਫਿਰ ਉਹਨੂੰ ਨਾ ਇੱਕ ਪਲਾਨ ਦੇ ਤਹਿਤ ਕਰੀਏ ਅਤੇ ਉਹ ਚੀਜ਼ ਅਸੀਂ ਰਿਕਾਰਡ ਕਰੀਏ। ਉਹ ਤਾਂ ਫਿਰ ਰਿਕਾਰਡ ਸਿਰਫ ਅਗਰ ਕਰਨੀ ਹੋਵੇ ਤਾਂ ਸਿਰਫ ਸਾਡੇ ਆਪਣੇ, ਅਸੀਂ ਆਪਣੇ ਲਾਲਚ ਲਈ ਕਰਨੀ ਹੋਊਗੀ ਨਾ, ਸਾਡਾ ਚੈਨਲ ਆ, ਸਾਡੇ ਚੈਨਲ 'ਤੇ ਇਹਨਾਂ ਦੀ ਵੀਡੀਓ ਚੱਲੇ, ਤਾਂ ਮੈਂ ਕਿਹਾ ਜਨਾਬ ਅਸੀਂ ਐਡੇ ਲਾਲਚੀ ਨਹੀਂ ਹੈਗੇ, ਸਾਡਾ ਇਸ ਗੱਲ ਨਾਲ ਕੋਈ ਨਹੀਂ ਕਿ ਸਾਡੀ ਤੁਹਾਡੀ ਵੀ ਜਿਹੜੀ ਆ ਆਪਣਾ ਮੁਲਾਕਾਤ ਉਹਦੇ ਨਾਲ ਰੈਟਿੰਗ, ਤਾਂ ਸਿਰਫ ਇੱਕ ਸਾਡੇ ਵੀਰ ਦੇਖੋ ਸਾਨੂੰ ਕੋਈ ਲਾਲਚ ਨਹੀਂ, ਅਸੀਂ ਕੋਈ ਤੁਹਾਡੇ ਕੋਲ ਧੇਲਾ ਨਹੀਂ ਲਿਆ, ਕੋਈ ਇੱਕ ਟਕੇ ਦੇ ਅਸੀਂ ਰਵਾਦਾਰ ਹੋਈਏ ਨਾ ਵੀ ਇਸ ਕੰਮ ਲਈ ਤੁਸੀਂ ਸਾਡੇ ਕੋਲ ਪੇਮੈਂਟ ਲਈ ਆ, ਤਾਂ ਤੁਸੀਂ ਹੁਣ ਸਾਡਾ ਕਰੋ ਕੰਮ, ਤਾਂ ਤੁਸੀਂ ਸਾਡੇ ਤੋਂ ਚੋਰੀ ਕਰ ਲਿਆ, ਸਾਨੂੰ ਦੱਸਣਾ ਮੁਨਾਸਬ ਵੀ ਨਹੀਂ ਸਮਝਿਆ ਹੈਗਾ।
ਹੁਣ ਸਾਡਾ ਜਾਣਾ ਉੱਥੇ ਬਣਦਾ ਨਹੀਂ, ਤੁਸੀਂ ਅਦਾਕਾਰੀ ਕਰ ਸਕਦੇ ਹਾਂ ਦੁਬਾਰਾ, ਇੱਕ ਮਿਲਿਆ ਹੋਇਆ ਬੰਦਾ ਦੁਬਾਰਾ ਉਸ ਬੰਦੇ ਨੂੰ ਉਸ ਰੰਗ ਨਾਲ ਮਿਲਣ ਦੀ ਕੋਸ਼ਿਸ਼ ਕਰ ਸਕਦਾ, ਪਰ ਸਾਡੇ ਕੋਲੋਂ ਮਾਜ਼ਰਤ ਅਸੀਂ ਨਹੀਂ ਕਰ ਸਕਦੇ ਕਿਉਂਕਿ ਅਸੀਂ ਕੋਈ ਐਡੇ ਵੱਡੇ ਅਦਾਕਾਰ ਨਹੀਂ ਹੈਗੇ ਕਿ ਅਸੀਂ ਉਸ ਚੀਜ਼ ਨੂੰ ਪਲਾਨ ਦੇ ਤਹਿਤ ਅਸੀਂ ਰਿਕਾਰਡ ਕਰੀਏ। ਚਲੀਏ ਵਾਪਸ, ਹੁਣ ਆਪਾਂ ਨਹੀਂ ਜਾਣਾ ਹੈਗਾ। ਖੈਰ ਅਸੀਂ ਚਲੇ ਗਏ, ਲੇਕਿਨ ਉਹਨਾਂ ਨੂੰ ਮੈਂ ਇਹ ਗੱਲ ਜ਼ਰੂਰ ਕਹੀ ਹੈ ਕਿ ਮੈਂ ਕਿਹਾ ਤੁਹਾਡੀ ਇਸ ਹਰਕਤ ਨੇ ਜਿਹੜੇ ਵੀ ਅਸੀਂ ਲੋਕ ਜਿਹਨਾਂ ਦੀ ਖਾਤਰ ਅਸੀਂ ਇਹਨਾਂ ਨਾਲ ਭੱਜ ਨੱਸ ਕਰੀ ਦੀ ਆ, ਕੋਈ ਸਾਬਤ ਕਰ ਦੇਵੇ ਕੋਈ ਬੰਦਾ ਸਾਡੇ ਕੋਲ ਵੀ ਇਹਨਾਂ ਨੇ ਪੈਸੇ ਲੈ ਕੇ ਕੰਮ ਕੀਤਾ ਆ, ਅਸੀਂ ਤਾਂ ਆਪਣੀ ਜੇਬ 'ਚੋਂ ਕੰਮ ਕਰ ਰਹੇ, ਆਪਣੇ ਟਾਈਮ ਕੱਢ ਕੇ, ਆਪਣਾ ਕੀਮਤੀ ਟਾਈਮ, ਆਪਣਾ ਕਾਰੋਬਾਰ ਛੱਡ ਕੇ, ਆਪਣੇ ਬੱਚਿਆਂ ਤੋਂ ਦੂਰ ਹੋ ਇਹ ਕੰਮ ਕਰੀਦਾ ਆ, ਅਤੇ ਉਹਦਾ ਸਿਲਾ ਸਾਨੂੰ ਤੁਸੀਂ ਇਹ ਦਿੱਤਾ ਕਿ ਤੁਸੀਂ ਸਾਡੇ ਨਾਲ ਐਡਾ ਵੱਡਾ ਝੂਠ ਬੋਲਿਆ, ਐਡਾ ਵੱਡਾ ਝੂਠ ਬੋਲਿਆ ਕਿ ਤੁਸੀਂ ਮਿਲ ਰਹੇ ਹਾਂ ਅਤੇ ਸਾਡੇ ਨਾਲ ਅਣਜਾਣ ਬਣ ਕੇ ਬੈਠੇ ਹੋ, ਔਰ ਅਸੀਂ 1.5 ਘੰਟੇ ਤੋਂ ਉੱਪਰ ਦੀ ਅਸੀਂ ਸਫ਼ਰ ਅਸੀਂ ਕਰ ਲਿਆ ਆ, ਤਾਂ ਤੁਸੀਂ ਸਾਨੂੰ ਭਿਸਕ ਨਹੀਂ ਲੱਗਣ ਦਿੱਤੀ ਹੈਗੀ ਵੀ ਅਸੀਂ ਮੁਲਾਕਾਤ ਕਰ ਚੁੱਕੇ ਹਾਂ। ਉਹ ਹੁਣ ਤੁਹਾਡੀਆਂ ਗੱਲਾਂ 'ਚੋਂ ਥੋੜ੍ਹਾ ਜਿਹਾ ਮੈਨੂੰ ਅੰਦਾਜ਼ਾ ਹੋਇਆ ਅਤੇ ਮੈਂ ਪੁੱਛਿਆ, ਅਤੇ ਇਹ ਚੀਜ਼ ਆਪਣੇ ਸਾਹਮਣੇ ਆਈ ਆ ਕਿ ਬਜ਼ੁਰਗ ਤਾਂ ਮੁਲਾਕਾਤ ਕਰ ਚੁੱਕੇ ਆ ਔਰ ਚੋਰੀ ਕਰ ਚੁੱਕੇ ਆ। ਮੈਨੂੰ ਸਮਝ ਨਹੀਂ ਆਈ ਕਿ ਇਹ ਚੋਰੀ ਮੁਲਾਕਾਤ ਕਰਨ ਦੇ ਪਿੱਛੇ ਕੀ ਰਾਜ਼ ਆ, ਇਹਦੇ ਪਿੱਛੇ ਕੀ ਕਹਾਣੀ ਆ, ਕੀ ਸਟੋਰੀ ਆ। ਚਲੋ ਜੋ ਵੀ ਆ, ਬਹਰਹਾਲ ਮੈਂ ਕਿਹਾ ਤੁਸੀਂ ਇਹ ਚੀਜ਼ ਨਾਲ ਬਹੁਤ ਮਾੜੀ ਕੀਤੀ ਆ। ਅਗਰ ਹੁਣ ਸਾਨੂੰ ਕੋਈ ਚੜ੍ਹਦੇ ਪੰਜਾਬ ਤੋਂ ਬੰਦਾ ਫਰਮਾਇਸ਼ ਕਰਦਾ ਕਿ ਮੇਰੇ ਜੀ ਫਲਾਂ ਪਿੰਡ ਆ, ਜਾਂ ਮੇਰਾ ਉਹ ਆ, ਸਾਡਾ ਰਿਸ਼ਤੇਦਾਰ ਰਹਿ ਗਿਆ ਸੀ, ਹੋ ਸਕਦਾ ਆਉਣ ਵਾਲੇ ਟਾਈਮ ਦੇ ਵਿੱਚ ਅਸੀਂ ਕੋਸ਼ਿਸ਼ ਕਰ ਲਈਏ, ਲੇਕਿਨ ਫਿਲਹਾਲ ਜੋ ਮੌਜੂਦਾ ਸੂਰਤ ਹਾਲ ਆ, ਜੋ ਸਾਡੇ ਹੁਣ ਇਸ ਟਾਈਮ ਦਿਲ ਦੀ ਕੈਫੀਅਤ ਆ, ਸਾਡਾ ਦਿਲ ਨਹੀਂ ਕਰਦਾ ਕਿ ਅਸੀਂ ਕਿਸੇ ਬੰਦੇ ਲਈ 4 ਕਦਮ ਵੀ ਚੱਲ ਕੇ ਉਹਦਾ ਕੰਮ ਕਰੀਏ। ਤੁਸੀਂ ਸਾਨੂੰ ਬਹੁਤ ਜ਼ਿਆਦਾ ਜਾਣੀ ਨਾ ਇਸ ਗੱਲ ਦਾ ਮਾੜਾ ਤੁਸੀਂ ਇੱਕ ਕਿਸਮ ਦਾ ਇਨਾਮ ਦਿੱਤਾ, ਸਿਲਾ ਦਿੱਤਾ ਇਸ ਚੀਜ਼ ਦਾ। ਬਹਰਹਾਲ ਉਹ ਫਿਰ ਕਹਿੰਦੇ ਜੀ ਨਹੀਂ ਸਾਡੇ ਕੋਲ ਗਲਤੀ ਹੋ ਗਈ ਜਾਂ ਜੋ ਵੀ ਹੈ, ਲੇਕਿਨ ਮੈਂ ਕਿਹਾ ਜੀ ਇਹ ਗਲਤੀ ਜਿਹੜੀ ਹੈ ਤੁਹਾਡੀ ਗਲਤੀ ਗਲਤੀ ਨਹੀਂ, ਆਪਾਂ ਇਹਨੂੰ ਕਹਿ ਸਕਦੇ, ਆਪਾਂ ਇਹਨੂੰ ਚਲਾਕੀ ਕਹਿ ਸਕਦੇ ਕਿ ਤੁਸੀਂ ਸਾਡੇ ਨਾਲ ਚਲਾਕੀ ਕੀਤੀ ਹੈ। ਕਿਉਂਕਿ ਵਾਰ ਵਾਰ ਆਪਾਂ ਰਾਬਤੇ ਵਿੱਚ ਸੀ, ਰਾਬਤੇ ਦੇ ਵਿੱਚ ਤੁਸੀਂ ਸਾਨੂੰ ਝੂਠ ਬੋਲੀ ਗਏ ਵੀ ਮੈਂ ਫਲਾਨੀ ਜਗ੍ਹਾ 'ਤੇ, ਫਲਾਨੀ ਜਗ੍ਹਾ 'ਤੇ, ਕਦੇ ਕੁੜਮਾਂ ਦਾ, ਕਦੇ ਕਿਤੇ। ਬਹਰਹਾਲ ਜੀ ਮੈਂ ਜਿੰਨੀ ਕਹਾਣੀ ਸੀ ਉਹ ਤੁਹਾਨੂੰ ਦੱਸ ਦਿੱਤੀ ਕਿ ਅੰਮਾ ਜੀ ਦੀ ਵੀਡੀਓ ਆਪਾਂ ਅਗਰ ਰਿਕਾਰਡ ਨਹੀਂ ਕਰ ਸਕੇ ਤਾਂ ਉਹਦੀ ਆਹ ਵਜੂਹਾਤ ਬਣੀ ਸੀ। ਉਸ ਤੋਂ ਬਾਅਦ ਸਾਨੂੰ ਬਹੁਤ ਸਾਰੇ ਲੋਕਾਂ ਦੇ ਟੈਲੀਫੋਨ ਆਏ ਆ ਕਿ ਯਾਰ ਅਸੀਂ ਵੀਡੀਓ ਉਡੀਕਣ ਡੇ, ਵੀਡੀਓ ਕਿਉਂ ਨਹੀਂ ਆਈ ਤੁਸੀਂ ਹਜੇ ਤਾਂ, ਵੀਡੀਓ ਕਿਉਂ ਨਹੀਂ ਪਾਈ, 18 ਤਰੀਕ ਦਾ ਕਿਹਾ ਸੀ ਵੀਡੀਓ ਪਾਉਣੀ ਚਾਹੀਦੀ ਸੀ ਤੁਹਾਨੂੰ। ਮੈਂ ਜਿਹੜੇ ਕੁਛ ਬੰਦੇ ਸੀ ਉਹਨਾਂ ਨੂੰ ਫਿਰ ਅਸਲ ਥੋੜ੍ਹੀ ਜਿਹੀ ਗੱਲ ਦੱਸੀ ਵੀ ਭਾਈ ਜਾਨ ਸਾਡੇ ਨਾਲ ਆਹ ਵਾਕਿਆ ਪੇਸ਼ ਆਇਆ, ਅਤੇ ਉਹਨਾਂ ਨੇ ਫਿਰ ਸਾਨੂੰ ਕਿਹਾ, ਉਹਨੇ ਕਿਹਾ ਯਾਰ ਗੱਲ ਸੁਣੋ ਮੇਰੀ, ਤੁਸੀਂ ਇਸ ਤਰ੍ਹਾਂ ਨਾ ਕਰੋ, ਤੁਸੀਂ ਇੱਕ ਵੀਡੀਓ ਬਣਾ ਕੇ ਨਾ ਉਹਨੂੰ ਵੀਡੀਓ ਨੂੰ ਤੁਸੀਂ ਆਪਣਾ ਯੂਟਿਊਬ 'ਤੇ ਪਾਓ, ਜਿਹੜੇ ਬੰਦੇ ਤੁਹਾਡੇ ਨਾਲ ਇੰਨੇ ਜੁੜੇ ਹੋਏ ਆ ਔਰ ਉਹ ਜਾਣਨਾ ਚਾਹੁੰਦੇ ਆ ਕਿ ਤੁਹਾਡੀ ਮੁਲਾਕਾਤ ਹੋਈ ਜਾਂ ਨਹੀਂ ਹੋਈ ਜਾਂ ਕਿਉਂ ਨਹੀਂ ਹੋਈ, ਤਾਂ ਤੁਸੀਂ ਆਪਣਾ ਉਹ ਜੋ ਵੀ ਗੱਲਾਂ ਬਾਤਾਂ ਹੈਗੀਆਂ ਉਹਨਾਂ ਦੇ ਸਾਹਮਣੇ ਰੱਖੋ ਤਾਂ ਕਿ ਉਹਨਾਂ ਨੂੰ ਪਤਾ ਲੱਗ ਸਕੇ ਕਿ ਮੁਲਾਕਾਤ ਕਿਉਂ ਨਹੀਂ ਹੋ ਸਕੀ। ਲਿਹਾਜ਼ਾ ਮੈਂ ਜੋ ਵੀ ਗੱਲਬਾਤ ਸੀਗੀ ਆਪਣੇ ਸਾਰੇ ਜਿਹੜੇ ਮੇਰੇ ਸਰੋਤੇ ਸਾਡੇ ਸਤਿਕਾਰਯੋਗ ਅਸੀਂ ਉਹਨਾਂ ਦੇ ਸਾਹਮਣੇ ਰੱਖ ਦਿੱਤੀ ਆ, ਅਤੇ ਕਮੈਂਟ ਦੇ ਰਾਹੀਂ ਸਾਨੂੰ ਜ਼ਰੂਰ ਦੱਸਿਓ ਕਿ ਇਹ ਕੰਮ ਸਾਡੇ ਵੱਲੋਂ ਮਾੜਾ ਹੋਇਆ ਜਾਂ ਉਹਨਾਂ ਨੇ ਮਾੜਾ ਕੀਤਾ ਆ। ਇਹ ਜੋ ਵੀ ਰਾਏ ਹੋਈ ਹੈ ਮੈਂ ਜਨਾਬ ਬਿਲਕੁਲ ਅਸੀਂ ਸੁਣਨ ਨੂੰ ਤਿਆਰ ਹਾਂ। ਅਗਰ ਕੋਈ ਸਾਡੀ ਗਲਤੀ ਕੁਤਾਈ ਹੈ ਉਹਦੇ ਵਿੱਚ ਮੈਂ ਆਪਣੇ ਤਮਾਮ ਜਿੰਨੇ ਵੀ ਸਾਡੇ ਚੈਨਲ ਦੇਖਣ ਵਾਲੇ ਉਹਨਾਂ ਤੋਂ ਅਸੀਂ ਮਾਜ਼ਰਤ ਕਰਦੇ ਹਾਂ। ਬਹਰਹਾਲ ਦਿਲ ਕਹਿੰਦੇ ਨਾ ਵੀ ਦਿਲਾਂ ਦੇ ਹਾਲ ਤਾਂ ਰੱਬ ਹੀ ਜਾਣਦਾ ਆ, ਸਾਡੇ ਦਿਲਾਂ ਦੇ ਵਿੱਚ ਤਾਂ ਨਾ ਕੋਈ ਖੋਟ ਸੀ, ਨਾ ਕੋਈ ਸਾਡੇ ਕੋਲ ਲਾਲਚ ਸੀ, ਨਾ ਕੋਈ ਕਿਸੇ ਕਿਸਮ ਦਾ ਕੋਈ ਮਤਲਬ ਹੈ ਹੀ ਨਹੀਂ ਸੀ। ਅਤੇ ਜੋ ਵੀ ਗੱਲਬਾਤ ਆ ਜੀ, ਤੁਸੀਂ ਆਪ ਹੁਣ ਸਮਝਦਾਰ ਆ, ਸਾਰੇ ਲੋਕ ਨਤੀਜਾ ਕੱਢ ਸਕਦੇ ਆ ਕਿ ਸਾਡੇ ਵੱਲੋਂ ਮਾੜਾ ਹੋਇਆ ਜਾਂ ਉਹਨਾਂ ਨੇ ਸਾਡੇ ਨਾਲ ਮਾੜਾ ਕੀਤਾ ਜੀ। ਬਹਰਹਾਲ ਆਉਣ ਵਾਲੇ ਟਾਈਮ ਦੇ ਵਿੱਚ ਸਾਨੂੰ ਉਹ ਬਹੁਤ ਬੜੇ ਸਬਕ ਦੇ ਗਏ ਆ, ਅਤੇ ਅਸੀਂ ਇਹਨਾਂ ਸਬਕਾਂ ਤੋਂ, ਕਹਿੰਦੇ ਨੇ ਇਨਸਾਨ ਜਿਹੜਾ ਨਾ ਇੱਦਾਂ ਹੀ ਜ਼ਮਾਨਾ ਹੀ ਸਬਕ ਦਿੰਦਾ, ਉਹ ਜਿਹੜਾ ਜ਼ਮਾਨਾ ਸਬਕ ਦੇ ਦਿੰਦਾ ਨਾ ਉਹ ਕਿਤਾਬਾਂ 'ਚੋਂ ਨਹੀਂ ਲੱਭਦਾ ਹੈਗਾ। ਅੱਛਾ ਕਰਨ ਦੀ ਕੋਸ਼ਿਸ਼ ਕਰੀ ਦੀ, ਅੱਛਾ ਕਰਨ ਦੀ ਕੋਸ਼ਿਸ਼ ਕਰਦੇ ਰਹਾਂਗੇ, ਆਪਣੇ ਵੀਰ ਭਰਾਵਾਂ ਦੇ ਕੰਮ ਆਉਂਦੇ ਰਹਾਂਗੇ ਜੀ ਇਨਸ਼ਾਅੱਲਾ। ਅਗਰ ਕੋਈ ਗਲਤੀ ਹੋਈ ਤਾਂ ਮਾਫ਼ੀ ਦੇ ਦਿਓ, ਰੱਬ ਰਾਖਾ ਜੀ।